हाँ जी वीरो, मैं तुहाडे कोल नवीं वीडियो लेके आया वीरो। वर्लपूल दी मशीन आ, टॉप लोडर आ वीरो, आटोमैटिक कपड़े धोंदी भी है ते नाले कपड़े सुकाउंदी भी है। ते आ वीरो दा टॉप आ ते तुहानूं वीरो दो तीन चीज़ां दिखाउणियां। देखो आ इहदा अंदरला घुम्मणे वाला जो धोने वाला वीरे आह इहदा सुकाउणे वाला टब आ सारा टब इहनूं वीरे सुकाउण दा तुहानूं वीरे दिखाउण लगे कि नवां फंडा इहदे विच। फंडा क्या ਜਿਹੜੇ ना वीरे लोग सर्विस नहीं कराउंदे, तुहानूं सर्विस कराउण मैं दिखाउण लग्या भी सर्विस लोग किवें नहीं कराउंदे बाई। आह वीरे आ टब ਆਪਾਂ ਨੇ खोल लिया जी। आह टब बाहर आ गया खुल के। ते आ ਤੁਹਾਨੂੰ ਵੀਰੇ ਦਿਖਾਉਣ ਲੱਗਾ ਜਿੰਨੀ ਗੰਦਗੀ ਆ ਸਾਰੀ। ਦੇਖੋ ਸਰਫ ਆ ਦਿਖਦੀ ਹੈ ਨਾ, ਟੋਟਲ ਸਰਫ ਆ ਬਾਈ। ਆ ਲੱਗੀ ਹੋਈ ਸਰਵਿਸ ਨਹੀਂ ਕਰਾਈ। ਆ ਤੁਸੀਂ ਦੇਖਦੇ ਹੋ ਆ ਚਿੱਟੇ ਚਿੱਟੇ ਜਿਹੜੇ ਦਾਣੇ ਆ ਇਹ ਸਰਾਖ ਹੁੰਦੇ ਆ ਬਾਈ। ਸਰਵਿਸ ਇਹਨੂੰ ਘੁੰਮਦਾ ਨਾ, ਇਹ ਘੁੰਮਣ ਤੋਂ ਬਾਅਦ ਬਾਈ ਇੱਥੋਂ ਪਾਣੀ ਬਾਹਰ ਨਿਕਲਦਾ। ਪਰ ਇਹ ਵੀ ਇੰਨੀ ਗੰਦਗੀ ਆ, ਇਹ ਵੀ ਬਾਈ ਸਾਫ਼ ਨਹੀਂ ਕਰਵਾਇਆ, ਨਾ ਸਰਵਿਸ ਕਦੇ ਕਰਵਾਈ ਆ ਤੇ ਨਾ ਵੀਰੋ। ਆਹ ਦੇਖੋ ਸਾਰੀ ਗੰਦਗੀ ਦੇ ਵਿੱਚ ਦੇਖੋ। ਤੇ ਆ ਵੀਰੋ ਇਹ ਸਰਫ ਆ ਤੇ ਤੁਹਾਨੂੰ ਦੂਆ ਵੀ ਦਿਖਾਉਣਾ, ਦਾ ਦੂਆ ਪਾਸਾ ਵੀ। ਆਹ ਵੀਰੋ ਇਹਦਾ ਜਿਹੜਾ ਘਮਾਉਣੇ ਵਾਲਾ ਰੂਟਰ ਆ ਤੇ ਉਹ ਵੀਰੋ ਕਪਲਰ ਵੱਡਾ, ਇਹ 'ਚ ਵੀ ਸਰਫ ਗੰਦਗੀ ਨਹੀਂ ਲੱਗੀ। ਤੇ ਵੀਰੋ ਹੁਣ ਖੋਲਾਂਗੇ, ਖੋਲ ਕੇ ਤੁਹਾਨੂੰ ਕੱਲਾ ਕੱਲਾ ਦਿਖਾਉਣਾ ਆ। ਇਹਦੀ ਬੈਕ ਸਾਈਡ ਵੀ ਤੁਹਾਨੂੰ ਦਿਖਾਉਣਾ। ਆਹ ਵੀਰੋ ਇਹਦੀ ਬੈਕ ਸਾਈਡ ਆ ਤੇ ਆਹ ਪਾਸਾ ਵੀਰੋ ਇਹਦਾ ਥੱਲੇ ਵਾਲਾ। ਆਹ ਮੋਟਰ ਲੱਗੀ ਹੋਈ ਵੀਰੇ, ਆਹ ਲੱਗਿਆ ਹੈ ਇਹਦਾ ਰੋਟਰ ਜਿਹੜਾ ਅੰਦਰ ਗੇਅਰ ਲੱਗਿਆ ਹੈ ਜੀ। ਆਹ ਥੱਲੇ ਮੋਟਰ ਲੱਗੀ ਹੋਈ ਆ ਤੇ ਦਿਖਾਉਣਾ ਬਾਈ ਤੁਹਾਨੂੰ ਪੱਟ ਕੇ ਨਾਲ ਬੜੇ ਰਹੋ ਆਪਣੇ ਨਾਲ। ਹਾਂਜੀ ਲਓ ਵੀਰੋ ਟੱਬ ਤਾਂ ਆਪਣੇ ਬਾਹਰ ਕੱਢ ਲਏ ਤੇ ਆਹ ਗੰਦਗੀ ਦੇਖੋ ਵੀਰੋ, ਜੋ ਗੰਦਗੀ ਹੈ ਨਾ ਵਿੱਚ ਇਹਦਾ ਸਾਰੀ ਦੇਖੋ ਗੰਦਗੀ ਇਸ ਟਾਈਮ। ਇਹ ਕਹਿੰਦੇ ਅਸੀਂ ਸਰਵਿਸ ਕਰਾਈ ਆ ਤੇ ਸਰਵਿਸ ਕਰਾਉਣ ਤੋਂ ਬਾਅਦ ਆ ਸਰਵਿਸ ਵੀਰੇ ਹੋਈ ਨਹੀਂ ਹੋਈ ਕਦੇ ਨਾ ਕਦੇ ਕਰਾਈ ਆ। ਆਹ ਦੇਖੋ ਗੰਦਗੀ ਆ ਸੰਦੀ ਦੇ ਸਾਰਾ ਆ ਟੋਟਲ ਗੰਦਗੀ ਦਾ ਬਾਈ। ਇਹ ਤਾਂ ਹੈਗਾ ਅੰਦਰਲਾ ਪਾਸਾ, ਨੂੰ ਬਾਹਰੋਂ ਵੀ ਦਿਖਾਉਣਾ। ਆ ਲਓ ਬਾਈ, ਆ ਬਾਹਰਲਾ ਪਾਸਾ ਟੱਬ ਬਾਹਰ ਕੱਢਿਆ ਆਪਾਂ ਨੇ। ਆ ਟੋਟਲ ਸਾਰੀ ਗੰਦਗੀ ਦੇ ਵਿੱਚ। ਹਾਂ ਲੈ ਵੀਰੇ ਆਹ ਟੱਬ ਦਾ ਬਾਹਰਲੀ ਸਾਈਡ ਆ, ਗੰਦਗੀ ਟੋਟਲ ਗੰਦਗੀ ਲੱਗੀ ਆ ਬਾਈ। ਦੇਖੋ ਸਾਰੀ ਜੀ ਗੰਦਗੀ ਆ। ਦੇਖੋ ਖਾਊਂਗੇ ਵੀਰੇ ਤੁਹਾਨੂੰ ਸਾਫ਼ ਕਰਕੇ ਬਣੇ ਰਹੋ ਨਾਲ। ਹਾਂਜੀ ਆ ਲਓ ਵੀਰੇ ਗੰਦਗੀ ਆ ਸਾਰੀ ਜੰਮੀ ਸੀ ਇਹਦੇ ਪਰ। ਆ ਦੇਖੋ ਸਾਰੇ ਟੱਬ ਦਾ ਬਾਹਰ ਕੱਢ ਲਿਆ ਬਾਈ। ਆਹ ਇਹਦਾ ਦੂਆ ਪਾਸਾ ਬਾਈ, ਸਾਰੇ ਉਹ ਗੰਦਗੀ ਦੇਖੋ ਕਿੰਨੀ ਲੱਗੀ ਹੋਈ ਆ। ਬਣੇ ਰਹੋ ਬਾਈ ਨਾਲ, ਤੁਹਾਨੂੰ ਦਿਖਾਉਣੇ ਨਾਲ ਦੀਆਂ। ਇਹ ਪਾਸਾ ਵੀਰੋ ਅੰਦਰਲਾ ਖੋਲ ਕੇ ਰੱਖਿਆ ਪਿਆ ਆਪਾਂ। ਆ ਵੀਰੋ ਬਾਹਰਲਾ ਸਾਰਾ ਕੁਝ ਖੋਲ ਕੇ ਸਾਈਡ ਰੱਖਤਾ ਤੇ ਸਾਰਾ ਸਮਾਨ ਕੱਢਿਆ ਪਿਆ ਬਾਈ। ਬਣੇ ਰਹੋ ਨਾਲ ਬਾਈ, ਤੁਹਾਨੂੰ ਨਾਲ ਦੀਆਂ ਦਿਖਾਵਾਂਗੇ ਕਿਵੇਂ ਕੰਮ ਕਰਦੇ ਆ। ਹਾਂਜੀ ਲਓ ਵੀਰੋ ਹੁਣ ਪੱਟਿਆ ਆਪਾਂ ਨੇ। ਦੇਖੋ ਗੰਦਗੀ ਸਾਰੀ ਵਿੱਚੋਂ ਪੱਟ ਕੇ ਸਾਫ਼ ਕਰਾਂਗੇ ਬਾਈ ਚੰਗੀ ਤਰ੍ਹਾਂ, ਕੈਮੀਕਲ ਧੋਵਾਂਗੇ ਤੁਹਾਨੂੰ। ਗੇਅਰ ਵੀ ਵੀਰੋ ਬਾਹਰ ਕੱਢਾਂਗੇ। ਹਾਂਜੀ ਲਓ ਵੀਰੋ ਕੈਮੀਕਲ ਮਾਰਤਾ, ਦੇਖੋ ਅੰਦਰਲੇ ਪਾਸੇ ਐਨ ਸਾਫ਼ ਹੋਣ ਲੱਗ ਗਿਆ ਜੀ। ਬਾਹਰ ਆ ਸਮਾਨ ਸਾਰਾ ਪਿਆ ਵੀ ਨੂੰ ਕੈਮੀਕਲ ਮਾਰਤਾ ਬਾਈ। ਆ ਟੱਬ ਨੂੰ ਵੀ ਜਿਹੜਾ ਬਾਹਰੋਂ ਕੱਢਿਆ ਤਾਂ ਆਪਾਂ ਨੇ ਅੰਦਰੋਂ ਉਹ 'ਚ ਵੀ ਮਾਰਤਾ ਬਾਈ। ਇਹ ਦੇਖੋ ਕਿੰਨਾ ਗੰਦਗੀ ਇਹਦੇ ਵਿੱਚ ਵੀ। ਤੇ ਸਾਫ਼ ਲੱਗਿਆ ਬਾਈ ਕਰਨੇ ਨੂੰ ਚੰਗੀ ਤਰ੍ਹਾਂ ਅੰਦਰ ਤੇ ਕੈਮੀਕਲ ਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਦਿਖਾਵਾਂਗੇ ਬਾਈ। ਬਣੇ ਰਹੋ ਨਾਲ ਆਪਣੇ। ਹਾਂਜੀ ਲਓ ਵੀਰੋ ਸਾਫ਼ ਅੰਦਰੋਂ ਟੱਬ ਹੋ ਗਿਆ ਜੀ। ਇੱਕ ਵਾਰ ਹੋਰ ਕੈਮੀਕਲ ਲਾਇਆ ਤੇ ਆ ਵੀ ਦੇਖੋ ਬਿਲਕੁਲ ਐਨ ਸਾਫ਼ ਹੋ ਗਿਆ ਤੇ ਹਾਂਜੀ ਲਓ ਵੀਰੋ ਟੱਬ ਬਿਲਕੁਲ ਐਨ ਸਾਫ਼ ਹੋ ਗਿਆ। ਦੇਖੋ ਜੀ ਇੱਧਰੋਂ ਵੀ ਤੇ ਇੱਧਰੋਂ ਵੀ ਚਾਰ ਚੁਫੇਰੋਂ ਵੀਰੋ ਟੱਬ ਸਾਫ਼ ਹੈ ਤੇ ਅੰਦਰੋਂ ਵੀਰੋ ਐਨ ਬਿਲਕੁਲ ਟੱਬ ਸਾਫ਼ ਹੋ ਗਿਆ। ਤੇ ਇਹ ਤਾਂ ਵੀਰੋ ਅੰਦਰਲਾ ਟੱਬ ਹੈ ਤੇ ਆਪਾਂ ਨੇ ਗੇਅਰ ਬਕਸਾ ਵੀਰੇ ਖੋਲ ਲਿਆ ਸਾਰਾ। ਤੇ ਇਹ ਅੰਦਰਲਾ ਪਾਸਾ ਤੁਹਾਨੂੰ ਦਿਖਾਉਣਾ ਬਾਈ, ਇਹ ਵੀ ਸਾਫ਼ ਹੋ ਗਿਆ। ਤੇ ਅੰਦਰਲਾ ਪਾਸਾ ਦੇਖੋ ਬਾਈ ਯਾਰ ਬਿਲਕੁਲ ਸਾਫ਼ ਹੈ, ਸੁਥਰਾ ਕਰ ਦੂਗਾ ਕੰਮ। ਤੇ ਵੀਰੇ ਹੁਣ ਹੱਬ ਆ ਜੀ, ਆਹ ਹੱਬ ਨਿਕਲ ਨਹੀਂ ਰਹੀ। ਇਹ ਵੀਰੋ ਵੱਢ ਕੇ ਕੱਢਣੀ ਪੈਣੀ ਆਪਾਂ ਨੂੰ, ਜਾਂ ਵੱਢਾਂਗੇ ਫਿਰ ਵੀਰੇ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਹਾਂਜੀ ਲਓ ਵੀਰੋ ਗੇਅਰ ਨਿਕਲ ਗਿਆ, ਸ਼ਾਫਟ ਵੀ ਬਚ ਗਈ ਵੀਰੇ। ਜਿਹੜੀ ਚ ਆਪਾਂ ਨੇ ਕਹਿੰਦੇ ਤੇ ਵੱਢਣੀ ਦੀ ਉਹ ਬਚ ਗਈ। ਉਹ ਖੋਲ ਲਈ ਆਪਾਂ ਨੇ ਜੁਗਾੜ ਕਰਕੇ ਜੀ। ਤੇ ਇੱਥੋਂ ਵੀਰੋ ਆਪਾਂ ਨੇ ਕੱਢਿਆ ਇਹ ਤੇ ਫਿੱਟ ਕਰਾਂਗੇ, ਨਵਾਂ ਲੈ ਕੇ ਪਾਵਾਂਗੇ, ਤੁਹਾਨੂੰ ਨਾਲ ਦੀਆਂ ਦਿਖਾਵਾਂਗੇ ਵੀਰੋ। ਹਾਂਜੀ ਲਓ ਵੀਰੋ ਗੇਅਰ ਬਕਸਾ ਨਵਾਂ ਇਹਦਾ ਲਿਆਂਦਾ ਆਪਣੇ ਵਰਲਪੂਲ ਕੰਪਨੀ ਦਾ ਜੀ। ਤੇ ਆਹ ਇਹਦੀ ਸੀਲ ਪਈ ਆ ਵੀਰੋ ਤੇ ਆਹ ਇਹਦਾ ਬੈਲਟ ਪਈ ਆ ਤੇ ਆਹ ਪੁਰਾਣਾ ਗੇਅਰ ਪਿਆ ਵੀਰੇ। ਆਹ ਪੁਰਾਣੀ ਬੈਲਟ ਪਈ ਆ ਤੇ ਆਹ ਸਿਸਟਮ ਇਹਦੇ ਵਿੱਚ ਫਿੱਟ ਕਰਨਾ ਸਾਰਾ ਜੁਗਾੜ ਰੱਖਿਆ ਪਿਆ ਜੀ ਆਪਣੇ ਕੋਲ। ਤੇ ਆਹ ਵੀਰੋ ਟੱਬ ਆ ਜੀ ਫਿੱਟ ਕਰਨਾ ਆਪਾਂ ਨੇ ਤੇ ਤੁਹਾਨੂੰ ਦਿਖਾਉਣੇ ਵੀਰੋ ਗੇਅਰ ਵੀ ਬਾਹਰੋਂ ਡੱਬੇ 'ਚੋਂ ਬਾਹਰ ਕੱਢ ਕੇ। ਹਾਂਜੀ ਲਓ ਵੀਰੋ ਆਹ ਨਵਾਂ ਗੇਅਰ ਆ ਆਪਾਂ ਜਿਹੜਾ ਬਾਹਰ ਡੱਬੇ 'ਚੋਂ ਕੱਢਿਆ ਹੈ ਜੀ। ਤੇ ਆਹ ਸੀਲ ਪਈ ਹੈ ਇਹਦੀ ਤੇ ਆਹ ਬੈਲਟ ਆ ਬਾਈ ਨਾਲ ਹੀ। ਤੇ ਅੱਛਾ ਬੈਰਿੰਗ ਬਿਲਕੁਲ ਸਹੀ ਆ ਵੀਰੋ, ਬੈਰਿੰਗ ਸਹੀ ਆ ਤੇ ਆਹ ਟੱਬ ਦਾ ਬੈਰਿੰਗ ਵੀ ਸਹੀ ਆ। ਦੋਨੋਂ ਬੈਰਿੰਗ ਠੀਕ ਆ, ਬੈਰਿੰਗ ਨਹੀਂ ਵੀਰੇ ਆਪਣੇ ਪਾਏ। ਤੇ ਗੇਅਰ ਬਕਸਾ ਵੀਰੋ ਤੇ ਆਪਾਂ ਨੇ ਨਵਾਂ ਗੇਅਰ ਬਕਸਾ ਡੱਬੇ 'ਚੋਂ ਪਾਇਆ ਬਿਲਕੁਲ ਨਵਾਂ ਤੇ ਪੁਰਾਣਾ ਵੀਰੋ ਆ ਕੱਢਿਆ ਪਿਆ ਇਹਦਾ। ਤੇ ਕਰਦੇ ਆ ਫਿੱਟ ਬਾਈ, ਤੁਹਾਨੂੰ ਮਿਲਦੇ ਆ ਨਾਲ ਦੀ ਨਾਲ, ਬਣੇ ਰਹੋ। ਹਾਂਜੀ ਲਓ ਵੀਰੋ ਫਿੱਟ ਹੋ ਗਿਆ, ਗੇਅਰ ਵੀ ਫਿੱਟ ਕਰਤਾ ਜੀ ਅੰਦਰੋਂ ਤੇ ਮੋਟਰ ਫਿੱਟ ਹੋ ਗਈ ਤੇ ਵਿੱਚ ਪਾਉਣੇ ਆ ਪਾ ਕੇ ਤੁਹਾਨੂੰ ਦਿਖਾਉਣੇ ਆ ਬਾਈ। ਤੇ ਹਾਂਜੀ ਲਓ ਵੀਰੇ ਟੱਬ ਫਿੱਟ ਹੋ ਗਿਆ ਜੀ। ਤੇ
ਹੱਬ ਵੀ ਨਾਲ ਫਿੱਟ ਕਰਤੀ ਵੀਰੋ, ਤੇ ਬੜਾ ਟੱਬ ਤੁਹਾਨੂੰ ਉਹ ਵੀ ਫਿੱਟ ਕਰਕੇ ਦਿਖਾਉਣਾ ਜਿਹੜਾ ਪਿੱਛੇ ਲਾਣਾ ਘੁੰਮਣਾ ਇਹਦੇ। ਹਾਂਜੀ ਲਓ ਵੀਰੋ ਚਾਲੂ ਹੋ ਗਈ ਜੀ, ਇਸ ਟਾਈਮ ਚੱਲ ਰਹੀ ਹੈ ਜੀ, ਬਿਲਕੁਲ ਓਕੇ ਆ ਜੀ। ਲਓ ਵੀਰੋ ਇਹਦੀ ਬੈਕ ਸਾਈਡ ਆ, ਬੈਕ ਸਾਈਡ ਵੀ ਚੱਲ ਰਹੀ ਹੈ ਜੀ ਇਹ। ਹਾਂਜੀ ਲਓ ਵੀਰੋ ਓਕੇ ਆ, ਮਿਲਦੇ ਆ ਵੀਰੋ ਫਿਰ ਅਗਲੀ ਵੀਡੀਓ ਵਿੱਚ। ਲਾਈਕ ਵੀ ਕਰਿਓ ਵੀਡੀਓ ਤੇ ਸ਼ੇਅਰ ਵੀ ਕਰਿਓ ਵੀਰੋ।